अस्सलाम वालेकुम। मेरा नाम डॉक्टर अनवर फारूक है। सज्जनों, मित्रों, यारों, बेलियो, ਅੱਜ ਅਸੀਂ ਗੱਲ ਕਰਾਂਗੇ ਖਰਾਟੇ ਆਉਣ ਦੇ ਉੱਤੇ, ਜਿਹਨੂੰ ਅਸੀਂ ਇੰਗਲਿਸ਼ 'ਚ ਕਹਿੰਦੇ ਹਾਂ ਸਿਨੋਰਿੰਗ। ਖਰਾਟੇ ਕੀ ਹੁੰਦੇ ਨੇ? ਖਰਾਟੇ ਜਿਹੜੇ ਨੇ ਨਾ, ਮੂੰਹ, ਤਾਲੂ, ਜ਼ੁਬਾਨ ਅਤੇ ਨੱਕ ਦੇ ਪਿਛਲੇ ਹਿੱਸੇ ਦੇ ਜਿਹੜੇ ਮਤਲਬ ਏਅਰ ਪੈਸੇਜ, ਜਿਹਨਾਂ ਹਵਾ ਦੀਆਂ ਨਾਲੀਆਂ ਜਿਹੜੀਆਂ ਨੇ ਨਾ, ਉਹਨਾਂ ਦਾ ਢਿੱਲਾ ਪੈ ਜਾਣਾ, ਜਿਹਦੀ ਵਜ੍ਹਾ ਨਾਲ ਬੰਦੇ ਨੂੰ ਨਾ ਖਰਾਟੇ ਆਉਂਦੇ ਨੇ। ਅੱਛਾ, ਇਹਦੇ ਵਿੱਚ ਅਲਾਮਤਾਂ ਕੀ ਹੁੰਦੀਆਂ ਨੇ, ਇਹਦੀ ਵਜੂਹਾਤ ਕੀ ਨੇ, ਇਹਦੀਆਂ ਪੇਚੀਦਗੀਆਂ ਕੀ ਨੇ, ਔਰ ਇਹਨੂੰ ਅਸੀਂ ਤਸ਼ਖੀਸ ਕਿਸ ਤਰ੍ਹਾਂ ਕਰਨੇ ਆ, ਅਤੇ ਟ੍ਰੀਟਮੈਂਟ ਇਹਦਾ ਕੀ ਹੈਗਾ। ਸਭ ਤੋਂ ਪਹਿਲੇ ਅਲਾਮਤਾਂ ਕੀ ਨੇ? ਜਿਹੜਾ ਮਰੀਜ਼ ਹੈ ਨਾ, ਉਹਨੂੰ ਮਤਲਬ ਹੈ ਕਿ ਉਹਨੂੰ ਸਹੀ ਤਰ੍ਹਾਂ ਨੀਂਦ ਨਹੀਂ ਆਉਂਦੀ ਔਰ ਵਕਫਿਆਂ ਨਾਲ ਸੌਂਦਾ। ਸੁਬਹ ਨੂੰ ਜ਼ਿਆਦਾ ਜਿਹੜਾ ਹੈ ਨਾ, ਉਹ ਮਰੀਜ਼ ਇਹੋ ਜਿਹੇ ਸੌਂਦੇ ਨੇ। ਮਰੀਜ਼ ਜਿਹੜਾ ਨਾ, ਉਹ ਤਵੱਜੋ ਨਹੀਂ ਦੇ ਸਕਦਾ। ਸਵੇਰ ਨੂੰ ਸਿਰ ਦਰਦ ਹੁੰਦਾ, ਉਹਦਾ ਗਲਾ ਅਕਸਰ ਖਰਾਬ ਰਹਿੰਦਾ, ਬੇਆਰਾਮ ਉਹਦੀ ਨੀਂਦ ਹੁੰਦੀ ਹੈ, ਸਾਹ ਉਹਦਾ ਚੋਕ ਹੋ ਜਾਂਦਾ, ਫ੍ਰਿਕਸ਼ਨ ਆਫ ਸੈਕਿੰਡ ਲਈ, ਕੁਝ ਸੈਕਿੰਡ ਲਈ। BP ਉਹਦਾ ਹਾਈ ਹੁੰਦਾ ਮਰੀਜ਼ ਦਾ, ਚੈਸਟ ਪੇਨ ਹੁੰਦੀ ਹੈ ਇਹੋ ਜਿਹੇ ਮਰੀਜ਼ ਨੂੰ। ਅੱਛਾ, ਉਹਦੇ ਬਾਅਦ ਇਹਦੀਆਂ ਕਾਜ਼ਿਜ਼ ਕੀ ਨੇ? ਕਿ ਕੋਈ ਐਲਰਜੀ ਹੋ ਸਕਦੀ ਹੈ, ਕੋਈ ਜ਼ੁਬਾਨ, ਗਲੇ, ਤਾਲੂ ਜਿਹੜੇ ਨਾ, ਮਸਲ ਜਿਹੜੇ ਨੇ ਰਿਲੈਕਸ ਹੋ ਜਾਂਦੇ ਨੇ। ਫਿਰ ਹੈਗਾ ਕਿ ਅਲਕੋਹਲ ਕੰਜ਼ੰਪਸ਼ਨ, ਅਗਰ ਕੋਈ ਮਰੀਜ਼ ਕੋਈ ਜਿਹੜਾ ਹੈ ਨਾ, ਕੋਈ ਸ਼ਰਾਬ ਵਗੈਰਾ ਜ਼ਿਆਦਾ ਪੀਂਦਾ ਤਾਂ ਉਹਦੀ ਵਜ੍ਹਾ ਤੋਂ ਹੋ ਸਕਦਾ। ਫਿਰ ਨੇਜ਼ਲ ਪ੍ਰੋਬਲਮ ਦੇ ਵਿੱਚ ਡੇਵੀਏਟ ਨੇਜ਼ਲ ਸੈਪਟਮ ਅਸੀਂ ਕਹਿੰਦੇ ਹਾਂ, ਕਿ ਨੱਕ ਦਾ ਜਿਹੜਾ ਪੜਦਾ ਸੈਂਟਰ ਵਾਲਾ ਉਹ ਇੱਕ ਤਰਫ ਹੋ ਜਾਏ, ਉਹਦੀ ਵਜ੍ਹਾ ਤੋਂ ਵੀ ਇਹ ਜਿਹੜੀ ਹੈ ਨਾ ਪ੍ਰੋਬਲਮ ਹੋ ਸਕਦੀ ਹੈ। ਫਿਰ ਸਲੀਪ ਪੋਜੀਸ਼ਨ ਜਿਹੜੀ ਹੈ, ਬਾਅਦ ਬੰਦੇ ਬਿਲਕੁਲ ਸਿੱਧਾ ਸੌਂਦੇ ਨੇ, ਜਿਹਦੀ ਵਜ੍ਹਾ ਤੋਂ ਵੀ ਉਹਨਾਂ ਨੂੰ ਖਰਾਟੇ ਆਉਂਦੇ ਨੇ। ਫਿਰ ਇਹਦੇ ਵਿੱਚ ਕੰਪਲੀਕੇਸ਼ਨਸ ਕੀ ਨੇ? ਕੰਪਲੀਕੇਸ਼ਨਸ ਇਹ ਹੈਗੀਆਂ ਨੇ ਕਿ ਇੱਕ ਤਾਂ ਜਿਹੜਾ ਹੈ ਨਾ, ਦਿਨ ਦੇ ਟਾਈਮ ਜਿਹੜਾ ਹੈ ਨਾ, ਜਿਹੜਾ ਮਰੀਜ਼ ਹੈ ਨਾ, ਉਹਦੀ ਨੀਂਦ ਜਾਂ ਮੁਕੰਮਲ ਨਹੀਂ ਹੁੰਦੀ, ਘੱਟ ਹੁੰਦੀ, ਸਲੀਪੀਨੈਸ ਹੁੰਦਾ ਉਹਨੂੰ। ਫਿਰ ਹੈਗਾ ਕਿ ਉਹਨੂੰ ਫਰੀਕੁਐਂਟ ਜਿਹੜੀ ਨਾ ਫਰਸਟ੍ਰੇਸ਼ਨ ਹੁੰਦੀ ਹੈ, ਐਂਗਰਨੈਸ ਹੁੰਦੀ। ਜੇ ਨੀਂਦ ਪੂਰੀ ਨਹੀਂ ਹੋਏਗੀ ਤਾਂ ਬੰਦੇ ਨੂੰ ਗੁੱਸਾ ਵੀ ਆਏਗਾ ਅਤੇ ਉਹਨੂੰ ਬੇਚੈਨੀ ਵੀ ਲੱਗੇਗੀ। BP ਉਹਦਾ ਹਾਈ ਹੋ ਜਾਂਦਾ, ਹਾਰਟ ਰੇਟ ਉਹਦਾ ਮਰੀਜ਼ ਦਾ ਵੱਧ ਜਾਂਦਾ, ਸਟ੍ਰੋਕ ਹੋ ਸਕਦਾ ਮਰੀਜ਼ ਨੂੰ। ਫਿਰ ਮਰੀਜ਼ ਜਿਹੜਾ ਨਾ, ਕਿਉਂਕਿ ਉਹਦੀ ਨੀਂਦ ਪੂਰੀ ਨਹੀਂ ਹੁੰਦੀ, ਅਕਸਰ ਐਸੇ ਮਰੀਜ਼ਾਂ ਦੇ ਐਕਸੀਡੈਂਟਸ ਹੁੰਦੇ ਨੇ। ਅੱਛਾ, ਡਾਇਗਨੋਸਿਸ ਇਹਦੀ ਜਿਹੜੀਆਂ ਨੇ ਨਾ, ਉਹਦੇ 'ਚ ਹੈਗਾ ਕਿ ਐਕਸਰੇ ਹੁੰਦਾ ਹੈ, ਟੋਮੋਗ੍ਰਾਫੀ ਸਕੈਨ ਹੁੰਦਾ, ਸਲੀਪ ਸਟੱਡੀ ਹੁੰਦੀ ਹੈ, ਬ੍ਰੇਨ ਜਿਹੜਾ ਹੈ ਨਾ, ਵੇਵਜ਼ ਸਟੱਡੀ ਕੀਤੀ ਜਾਂਦੀ ਹੈ, ਅਲਫਾ ਬੀਟਾ ਜਿਹੜੀਆਂ ਨੇ ਵੇਵਜ਼ ਜਿਹੜੀਆਂ ਨੇ ਨਾ, ਉਹਨਾਂ ਨੂੰ ਮਤਲਬ ਦੇਖਿਆ ਜਾਂਦਾ, ਬਲੱਡ ਆਕਸੀਜਨ ਲੈਵਲ ਦੇਖਿਆ ਜਾਂਦਾ, ਹਾਰਟ ਰੇਟ ਦੇਖਿਆ ਜਾਂਦਾ ਵੇ, ਸਲੀਪ ਸਟੇਜਿਸ ਦੇਖੀ ਜਾਂਦੀ ਹੈ, ਆਈ ਐਂਡ ਲੈਗ ਮੂਵਮੈਂਟ ਜਿਹੜੀ ਹੈ ਨਾ ਦੇਖੀ ਜਾਂਦੀ। ਟ੍ਰੀਟਮੈਂਟ ਇਹਦੇ ਵਿੱਚ ਮਰੀਜ਼ ਦੀ ਸਰਜਰੀ ਜਿਹੜੀ ਹੈ ਨਾ, ਉਹ ਆਮ ਤੌਰ 'ਤੇ ਸਰਜੀਕਲ ਪ੍ਰੋਸੀਜਰਸ ਕੀਤੇ ਜਾਂਦੇ ਨੇ। ਕੰਟੀਨਿਊਸ ਜਿਹੜਾ ਹੈ ਨਾ, ਪੋਜ਼ੀਟਿਵ ਏਅਰਵੇ ਪ੍ਰੈਸ਼ਰ, ਇਹ ਇੱਕ ਪੰਪ ਹੁੰਦਾ, ਜਿਹਦੀ ਵਜ੍ਹਾ ਨਾਲ ਇੱਕ ਮਾਸਕ ਟਾਈਪ ਹੈ ਜਿਹੜਾ ਮਰੀਜ਼ ਨੂੰ ਲਾ ਦਿੱਤਾ ਜਾਂਦਾ, ਜਿਹੜਾ ਉਹ ਮਤਲਬ ਥਰੋ ਕਰਦਾ ਵਾ, ਜਿਹਦੇ ਨਾਲ ਮਰੀਜ਼ ਦੇ ਜਿਹੜਾ ਹੈ ਨਾ, ਉਹ ਨੈਰੋ ਹੋਇਆ ਹੁੰਦਾ ਜਿਹੜਾ ਹਿੱਸਾ ਨਾ, ਉਹਦੇ 'ਚ ਹਵਾ ਤੇਜ਼ੀ ਦੇ ਨਾਲ ਜਾਂਦੀ ਉਹਦੇ ਫੇਫੜਿਆਂ ਦੇ ਵਿੱਚ। ਇਹ ਇੱਕ ਪੰਪ ਦਾ ਪ੍ਰੋਸੈਸ ਹੈਗਾ। ਫਿਰ ਹੈਗਾ ਅਪਰ ਏਅਰਵੇ ਸਰਜਰੀ, ਇਹ ਕੀਤੀ ਜਾਂਦੀ ਹੈ। ਫਿਰ ਹੈਗਾ ਯੋਬਲਾ ਪਲੈਟੋ ਫਰੰਜੀਓਪਲਾਸਟੀ, UPPP। ਫਿਰ ਹੈਗਾ ਮੈਗਜ਼ਿਲੋ ਮੈਂਡੀਬੂਲਰ ਐਡਵਾਂਸਮੈਂਟ, MMA। ਇਹ ਟ੍ਰੀਟਮੈਂਟ ਹੀ ਕੀਤਾ। ਜਿਹੜਾ ਨਵਾਂ ਟ੍ਰੀਟਮੈਂਟ ਜਿਹੜਾ ਅੱਜ ਕੱਲ੍ਹ ਜਿਹੜਾ ਟ੍ਰੀਟਮੈਂਟ ਹੈ ਨਾ, ਉਹ ਹੈਗਾ ਹਾਈਪੋਗਲਾਸੀਅਲ ਨਰਵ ਸਟੀਮੂਲੇਸ਼ਨ, ਜਿਹੜੀ ਹੈ ਨਾ ਦਿੱਤੀ ਜਾਂਦੀ ਹੈ, ਜਿਹਦੇ ਨਾਲ ਮਰੀਜ਼ ਜਿਹੜਾ ਹੈ ਨਾ, ਉਹ ਬਿਹਤਰ ਹੁੰਦਾ। ਫਿਰ ਇਹਦੇ ਵਿੱਚ ਟੋਟਕਾ ਕੀ ਹੈਗਾ ਕਿ ਮਰੀਜ਼ ਨੂੰ ਹਮੇਸ਼ਾ ਜਿਹੜਾ ਹੈ ਨਾ, ਉਹਨੂੰ ਉਹਦਾ ਜਿਹੜਾ ਸਿਰ ਵਾਲਾ ਪਾਸਾ ਨਾ ਉੱਚਾ ਕਰ ਦੇਵੋ, ਅਤੇ ਮਰੀਜ਼ ਨੂੰ ਕਹੋ ਕਿ ਤੂੰ ਇੱਕ ਪਾਸੇ ਹੋ ਕੇ ਸੌਣਾ ਹੈ, ਖੱਬੇ ਪਾਸੇ ਖਾਸ ਤੌਰ 'ਤੇ ਉਹਨੂੰ ਜਿਹੜਾ ਹੈ ਨਾ ਸੌਣ ਦੇਵੋ, ਸੱਜੇ ਪਾਸੇ ਸੋਵੇਗਾ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ। ਬਹੁਤ ਸ਼ੁਕਰੀਆ ਤੁਹਾਡੇ ਸਾਰਿਆਂ ਦਾ।